ਬਹੁਤ ਮੁਸ਼ਕਿਲਾਂ ਆਉਂਦੀਆਂ ਸਮਾਨ ਦੇ ਵਿੱਚ ਹੀ ਕਮਰਾ ਜਿੱਥੇ ਸਾਨੂੰ ਮਿਲ ਗਿਆ ਰੂਮ ਦੀ ਹਾਲਤ ਤੁਸੀਂ ਦੇ ਸਕਦੇ ਹੋ ਕੀ ਹੋ ਗਿਆ ਕੀ ਰਹਿ ਗਿਆ ਹੁਣ ਸਮਾਨ ਨੂੰ ਲੱਗ ਲਿਆ ਬਾਬਾ थोड़ा क पिंड वाला एरिया सानू थोड़ी बहुत मुश्किल आदि समान समून ले आने क्योंकि इतो मार्केट थोड़ा दूर आ ज्यादा ही दूर आ मतलब 7-8 किलोमीटर दूर आ तो हम जो आप कमरा शिफ्ट कर लगे हैं वो आप कर लगे हैं मतलब कि इतना थोड़ा कि दूर ही आ मतलब शहर के ही कमरा जिते सू मिल गया है तो शिफ्ट करा तो मैं क्या अभी एक ब्लॉग ही शूट कर लेंगे नाल थोड़ा रेगुलर भी लवेंगे ब्लॉग च तो जो उपर कमरा तुम्हें पहला मैं वो दिखा दिना जिते आप जाना फिर तू वाले कमरे भी दिखाऊंगा मैं जाके मतलब फिर आधा ब्लॉग च बने रहे हो वधिया लगूंगा तो लाइक कमेंट शेयर जरूर कर दुकान आने भाई ने कहा टैंपू वगैरह बुक करा दो टैंपू बुक करा लिया टैंपू वाले फोन करता हो क्या जिदा सा समान पैक हो जाता मैं दस दौ मैं तुम्हें लैन आ जाऊंगा देखता पा है ब्लॉग देखता पा सची दिखा दो इधर आके दिखा को मेरा भी दे सौरभ जोशी का भी देता ना तू रूम चाह पुज गए रूम की हालत तुम देख सकते हैं थोड़ी मैसी जी पी है क्योंकि सो सा के उठ गया ना सवेरे थोड़ी लाइट वगैरह जगा दिना है तो आई रसोई सी तो चाह चू पी ली आप बाकी रात का कुकर वगैरह साफ किया नहीं हाले भिजना पाता मैं तो इधर थोड़ा बहुत समान रख लीजा हूँ टेबल के उपर टैला टूला वजिए लगी है बस वजिए सब कुछ थोड़े सिलेंडर पे एक बाल्टी पी है थोड़ा ठीक है ना सा लंबे लंबे पैन थोड़ा जो मैसी है इग्नोर करो उपर समान समून रखे पाया हूँ आ पंखा लगा पाया इन तुरवाना है इन देख दिया कि तुरवाने भाई ने गल की है वैसे देख दिया जो उतर जाए तो वॉशरूम तुम दिखा दो एक बाल्टी उतर दो बाल्टी वॉशरूम चीज पतलब ठीक है इंग्लिश टॉयलेट ही फेस वॉश मामा अर्थ का मैं यूज करता हाँ वधिया होंगे आ हूँ मैं सोच रहा कि अपना रसोई का सारा समान समेट लेंगे जो भी अपना समान पिया आ एक कुकर आ धोन वाला एक बाहर धोन वाली इन्हों पहले धो लें फिर जो भी उपर डब्बे डुब्बे देख रहे हैं ना सारे अपना ये पा लेने थोड़ा सही रह जाऊंगा ज़्यादा समान पैक हो गया वह सही किया यार वधिया किया सही है तेरा आइडिया तो इधर अपने कपड़े कुपड़े भी आ गए भांडे भूडे पाले आ बूटा बाटा का किदा करिए हाले उपर भी बूट पे आ हाले उपर भी थोड़ा उपर ना किट समान पैक पे इनू ला यार उपर आज नाल बना डे उपर गल काम हो गया इस ना सब कुछ थोड़ा इस पा लेना मैं कहना जिन्ना भी बचे ना अपना समान ये थले ना बूट पाला इस भी थोड़े बहुत पे होने हैं कपड़े कपड़े बूट थले पा लेने जराबा उस पा लेनी काफ़ी अपना समान समून पैक कर लिया थोड़े आलू प्याज रह गए जो थले आप उदा किट दी बची पा लीए तो पूरा मीह वाला मौसम पे आया टैंपू वाले ने फोन करता वो कहना आना है सारा समान समून लाद लिया ये है अपना टैंपू बस मैं समझ गया ठीक है तो इस तरह करो समान तारो नहीं कर रहा अच्छा जी ऊपर से हाँ जी वो कर लगे मकान लिया उपर कोठी है अपनी वो सा टैंपू समान है तो हम उपर शिफ्ट करेंगे बाकी मीह मूह पै रहा है बाहर तो समान पौड़ियाँ रख लेंगे
ਲਿਆ ਫੜਾ ਦੇ ਕਿਆ ਟੇਬਲ ਫੜਾ ਦੇ ਕਿਆ ਹੋ ਗਿਆ ਕਿਆ ਰਹਿ ਗਿਆ ਥੈਂਕ ਯੂ ਇਹਦੇ ਕਮਰੇ ਸ਼ਿਫਟ ਹੋ ਗਿਆ ਸਮਾਨ ਸਮਾਨ ਰੱਖ ਲਿਆ ਗੰਦੇ ਦੇ ਵਿੱਚ ਚਲੋ ਠੀਕ ਹੈ 250 ਰੁਪਏ ਲੈ ਲਵਾਂਗੇ ਠੀਕ ਹੈ ਚਲ ਰੱਖੀਏ ਸਮਾਨ ਇੱਕ ਤਰ੍ਹਾਂ ਹੈ ਨਾ ਕੁੱਤਾ ਇਹਦਾ ਖਰਾਬ ਹੋ ਗਿਆ ਨਾ ਸਵੇਰੇ ਵਾਲਾ ਵੀ ਨਹੀਂ ਦਿੱਤਾ ਇਹਨੂੰ ਮੈਂ ਪਿੱਛੇ ਆਪਾਂ ਜੋ ਵੀ ਆਪਾਂ ਟੈਂਪੂ ਟੰਬੂ ਤੇ ਉਤਾਰ ਕੇ ਇੱਥੇ ਰੱਖ ਲਿਆ ਇੱਕ ਵਾਰ ਤੁਹਾਨੂੰ ਮੈਂ ਰੂਮ ਦਾ ਟੂਰ ਦੇ ਦਿੰਦਾ ਕਿੱਦਾਂ ਕਿੱਦਾਂ ਹੈ ਹਾਂਜੀ ਰੂਮ ਤੇ ਆਪਾਂ ਪਹੁੰਚ ਗਏ ਆ ਆਹ ਰੂਮ ਆ ਆਪਣਾ ਆ ਇਹਦਾ ਡਰੋਪ ਵਗੈਰਾ ਲੱਗੇ ਆ ਆਪਣੇ ਕੱਪੜੇ ਕੁੱਪੜੇ ਰੱਖਣ ਨੂੰ ਇੱਥੇ ਸਾਰੇ ਉੱਪਰ ਦੇ ਲਈ ਆਪਾਂ ਆਪਣੇ ਕੱਪੜੇ ਰੱਖ ਸਕਦੇ ਆ ਥੱਲੇ ਆਪਾਂ ਆਪਣਾ ਕੋਈ ਵੀ ਮੋਬਾਈਲ ਵਗੈਰਾ ਚਾਰਜ ਲਗਾਉਣ ਦੇ ਵਿੱਚ ਵੀ ਹੈਗੇ ਆ ਆਹ ਬੈੱਡ ਸਾਨੂੰ ਇਨਕਲੂਡ ਮਿਲਿਆ ਵਿੱਚ ਅਤੇ ਇੱਕ ਅਲਮਾਰੀ ਇੱਧਰ ਇੱਧਰ ਵੀ ਉਹੀ ਹਿਸਾਬ ਕਿਤਾਬ ਆ ਜਿੱਦਾਂ ਆਪਾਂ ਰੱਖ ਸਕਦੇ ਹਾਂ ਕੱਪੜੇ ਕੁੱਪੜੇ ਅਤੇ ਇੱਧਰ ਆਪਾਂ ਫੋਨ ਵਗੈਰਾ ਇਕੱਲਾ ਬੰਦਾ ਚਾਰਜ ਲਗਾ ਲੂੰਗਾ ਅਤੇ ਇੱਧਰਲੀ ਸਾਈਡ ਗੈਲਰੀ 'ਚ ਆ ਜਾਂਦੇ ਹਾਂ ਗੈਲਰੀ ਇੱਧਰਲੀ ਸਾਈਡ ਹੈਗਾ ਵਾਸ਼ਰੂਮ ਵਾਸ਼ਰੂਮ ਕੁਛ ਇੱਦਾਂ ਦਾ ਉੱਪਰ ਗੀਜ਼ਰ ਲੱਗਿਆ ਪਿਆ ਅਤੇ ਆਹ ਟੋਇਲਟ ਵੀ ਹੈਗੀ ਆ ਇੰਗਲਿਸ਼ ਟੋਇਲਟ ਹੀ ਆ ਸੋ ਇੱਥੇ ਬਾਕੀ ਪਾਣੀ ਪੂਣੀ ਸਾਰਾ ਪ੍ਰਬੰਧ ਹੋਇਆ ਪਿਆ ਬੱਲਬ ਵੀ ਲੱਗਾ ਹੋਇਆ ਬਾਕੀ ਭਾਈ ਦੂਜਾ ਕਮਰਾ ਮੈਂ ਦਿਖਾ ਦਿੰਦਾ ਦੂਜੇ ਕਮਰੇ ਮੇਰੇ ਖਿਆਲ ਨਾਲ ਉੱਧਰੋਂ ਵੀ ਬੰਦ ਆ ਅਤੇ ਸ਼ਾਇਦ ਵੀ ਬੰਦ ਹੀ ਪਿਆ ਅਤੇ ਉਹ ਮੈਂ ਤੁਹਾਨੂੰ ਦੂਜੀ ਸਾਈਡ 'ਤੇ ਜਾ ਕੇ ਦਿਖਾਉਂਦਾ ਅਤੇ ਆਪਾਂ ਦੂਜੇ ਕਮਰੇ 'ਚ ਆ ਗਏ ਹਾਂ ਦੂਜੇ ਕਮਰੇ ਜੀ ਸੇਮ ਉੱਦਾਂ ਹੀ ਜਿੱਦਾਂ ਉਸ ਵਾਲੇ ਕਮਰੇ ਦੇ ਵਿੱਚ ਇੱਧਰ ਵੀ ਉਹੀ ਲੱਗਾ ਪਿਆ ਅਤੇ ਇੱਧਰ ਵੀ ਇੱਕ ਵਾਸ਼ਰੂਮ ਅਟੈਚ ਹੀ ਆ ਨਾਲ ਸੋ ਕੁੰਡੀ ਲੱਗੂਗੀ ਪਹਿਲਾਂ ਮੈਂ ਇੱਕ ਵਾਰੀ ਵਾਸ਼ਰੂਮ ਵੀ ਦਿਖਾ ਦਿੰਦਾ ਸੇਮ ਹੀ ਆ ਸੋ ਗਾਈਸ ਇੱਧਰ ਬਸ ਇਹ ਕਿ ਇੱਧਰ ਗੀਜ਼ਰ ਨਹੀਂ ਲੱਗਾ ਉੱਧਰ ਗੀਜ਼ਰ ਲੱਗਾ ਆ ਚਲੋ ਗੀਜ਼ਰ ਦਾ ਕੰਮ ਮਾਰ ਦਾ ਸਰਦੀਆਂ ਨਹੀਂ ਗਿਆ ਉਹਨੇ ਉਹ ਸ਼ਾਵਰ ਵੀ ਲੱਗਾ ਪਿਆ ਇੰਗਲਿਸ਼ ਸੋਲਿਟੀ ਟੋਇਲਟ ਵੀ ਇੰਗਲਿਸ਼ ਹੀ ਆ ਸੋ ਗੈਲਰੀ ਇੱਧਰ ਵੀ ਬਸ ਜ਼ਿਆਦਾ ਕੁਛ ਨਹੀਂ ਹੋਇਆ ਸੋ ਉੱਪਰ ਲਾਈਟਿੰਗ ਕਾਫੀ ਸੋਹਣੀ ਹੋਈ ਪਈ ਆ ਫੈਨ ਵੀ ਸਾਨੂੰ ਲੱਗੇ ਲਗਾਏ ਮਿਲ ਗਏ ਆ ਮੇਰੇ ਇੱਧਰ ਸੀਗੇ ਇੱਕ ਇੱਧਰ ਆ ਅਤੇ ਇੱਕ ਇੱਧਰ ਆ ਇਹ ਹੋਲ ਆਪਣਾ ਸੋਫੇ ਵਗੈਰਾ ਜੋ ਵੀ ਹੈਗਾ ਲੱਗਾ ਹੀ ਆ ਸਮਾਨ ਸਾਡਾ ਦਿਖ ਰਿਹਾ ਵੇ ਆਪਾਂ ਸਮਾਨ ਕਮਰਿਆਂ ਦੇ ਵਿੱਚ ਰੱਖਾਂਗੇ ਅਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਫਾਈਨਲ ਅਤੇ ਆਹ ਲੱਗਾ ਪਿਆ ਆਪਣੇ ਹੱਥ ਧੋਣ ਨੂੰ ਸੋ ਨਾਲ ਮਿਰਰ ਵੀ ਹੈਗਾ ਮਿਰਰ ਵੀ ਦਿਖਾ ਦਿੰਦੇ ਹਾਂ ਮਿਰਰ ਵੀ ਲੱਗਾ ਆ ਬਾਲਾਂ ਦੀ ਹਾਲਤ ਖਰਾਬ ਆ ਅਤੇ ਆਹ ਹੈਗੀ ਰਸੋਈ ਆਪਣੀ ਲਾਈਟ ਇੱਥੇ ਆਹ ਹੈਗੀ ਰਸੋਈ ਆ ਇੱਥੇ ਆਪਾਂ ਇੱਥੇ ਆਰ ਓ ਵੀ ਲੱਗਾ ਪਿਆ ਆ ਨਾਲ ਆ ਸ਼ੇਂਗ ਸ਼ੂੰਗ ਭਾਂਡੇ ਭੁੰਡੇ ਧੋਣ ਨੂੰ ਅਤੇ ਉੱਪਰ ਸਮਾਨ ਸਮੂਹ ਰੱਖਣ ਨੂੰ ਕਿੱਦਾਂ ਆਹੋ ਇੱਥੇ ਡੱਬੇ ਡੁੱਬੇ ਰੱਖ ਲੈਂਦੇ ਫਰਿੱਜ ਵੀ ਹੈਗੀ ਆ ਫਰਿੱਜ ਤਾਂ ਆਪਣਾ ਖਾਲੀ ਆ ਤੁਹਾਨੂੰ ਮੈਂ ਦਿਖਾ ਦਿੰਦਾ ਪੂਰਾ ਟੂਰ ਦੇ ਦਿੰਦਾ ਹਾਂ ਮਤਲਬ ਕਿਉਂਕਿ ਹੁਣ ਸਾਡੀ ਸੈਟਿੰਗ ਤਾਂ ਪੂਰੀ ਹੋ ਗਈ ਹੈ ਜਿਵੇਂ ਸੀਗਾ ਆਪਾਂ ਸਾਰਾ ਇੱਕਦਮ ਓਕੇ ਕਰਤਾ ਝਾੜੂ ਝੂੜੂ ਮਾਰਤਾ ਹੈ ਵੈਸੇ ਸਫਾਈ ਦਾ ਆਪਾਂ ਕਿਹਾ ਸੀ ਕਰਕੇ ਰੱਖੋ ਥੋੜ੍ਹਾ ਆਪਣਾ ਖਲਾਰਾ ਖਲੂਰਾ ਪੈ ਜਾਂਦਾ ਸਮਾਨ ਸਮੂਨ ਦਾ ਅਤੇ ਝਾੜੂ ਝੂੜੂ ਸਭ ਸਫਾਈ ਹੋ ਗਈ ਹੈ ਇੱਕਦਮ ਵਧੀਆ ਹੋ ਗਿਆ ਅਤੇ ਹੁਣ ਇੱਕ ਵਾਰੀ ਦੁਬਾਰਾ ਟੂਰ ਦੇ ਦਿੰਦਾ ਤੁਹਾਨੂੰ ਜਿੱਦਾਂ ਜਿੱਦਾਂ ਆਪਾਂ ਸਮਾਨ ਸੈੱਟ ਕੀਤਾ ਹੈ ਅਸੀਂ ਗੱਲ ਕਰਦੇ ਹਾਂ ਹੋਲ 'ਚ ਤੁਸੀਂ ਪਹਿਲਾਂ ਦੇਖਿਆ ਥੋੜ੍ਹਾ ਸਮਾਨ ਵਿਖਰਿਆ ਹੋਇਆ ਸੀਗਾ ਹੁਣ ਹੋਲ ਵੀ ਸੈੱਟ ਹੋ ਗਿਆ ਆਪਣਾ ਅਤੇ ਥੱਲੇ ਥੱਲੇ ਤਰਪਾਲ ਕੀ ਕਹਿੰਦੇ ਇਹਨੂੰ ਉਹ ਇਹਨੂੰ ਕੀ ਕਹਿੰਦੇ ਹੁੰਦੇ ਹੈ ਜਿਹੜਾ ਥੱਲੇ ਵਿਛਾਇਆ ਕੋਲਿੰਗ ਕੋਲਿੰਗ ਕਹਿੰਦੇ ਸ਼ਾਇਦ ਅਤੇ ਉਹ ਵੀ ਵਿਛਾਤਾ ਥੱਲੇ ਅਤੇ ਸਾਹਮਣੇ ਇੱਕ ਮਿਰਰ ਆ ਇੱਥੇ ਹੱਥ ਧੋਣ ਨੂੰ ਥੱਲੇ ਆਪਾਂ ਸਮਾਨ ਵਗੈਰਾ ਰੱਖ ਸਕਦੇ ਹਾਂ ਅਤੇ ਇੱਧਰ ਆਪਾਂ ਹੁਣ ਆ ਜਾਂਦੇ ਹਾਂ ਕਿਚਨ ਵੱਲ ਕਿਚਨ ਦਾ ਹਾਲੇ ਥੋੜ੍ਹਾ ਬਹੁਤ ਸਮਾਨ ਲਿਆਉਣ ਵਾਲਾ ਮੁੱਕਿਆ ਪਿਆ ਆ ਇਹ ਕਿਚਨ ਦੀ ਹਾਲੇ ਥੋੜ੍ਹੀ ਬਹੁਤ ਸੈਟਿੰਗ ਹੋ ਰਹੀ ਆ ਫਰਿੱਜ ਵੀ ਹਾਲੇ ਖਾਲੀ ਹੈ ਕਿਉਂਕਿ ਹਾਲੇ ਕੁਛ ਲਿਆਂਦਾ ਨਹੀਂ ਹੈਗਾ ਇਹ ਲਿਆਵਾਂਗੇ ਹੁਣ ਥੋੜ੍ਹਾ ਬਹੁਤ ਸਮਾਨ ਕਿਚਨ ਦਾ ਵੀ ਅਤੇ ਆ ਜਾਓ ਕਮਰਿਆਂ 'ਤੇ ਚੱਲਦੇ ਹਾਂ ਸੋ ਇਹ ਕਮਰੇ ਆਪਣੇ ਬੰਦਾ ਨਹਾਉਣ ਨਹਾਉਣ ਲੱਗਾ ਨੰਗਾ ਪੰਗਾ ਹੀ ਬੈਠਾ ਪਿਆ ਅਤੇ ਇਹ ਆਪਣਾ ਹੈਗਾ ਇੱਥੇ ਆਪਾਂ ਆਪਣੇ ਕੱਪੜੇ ਵਗੈਰਾ ਸੈੱਟ ਕਰ ਲਏ ਆ ਅਤੇ ਉੱਪਰ ਪੈਂਟਾਂ ਥੱਲੇ ਸ਼ਰਟਾਂ ਥੱਲੇ ਬਾਕੀ ਅਸੈਸਰੀ ਜੋ ਵੀ ਸਮਾਨ ਵਗੈਰਾ ਹੈਗਾ ਉਹ ਰੱਖ ਲਿਆ ਥੱਲੇ ਆਪਣਾ ਫੋਨ ਵਗੈਰਾ ਚਾਰਜ ਹੋ ਜੂੰਗਾ ਅਤੇ ਬਾਕੀ ਚੀਜ਼ਾਂ ਥੋੜ੍ਹਾ ਬਹੁਤ ਜਿਹੜਾ ਸਮਾਨ ਕੰਮ ਦਾ ਨਹੀਂ ਸੀ ਉਹਦੇ ਵਿੱਚ ਰੱਖ ਲਿਆ ਅਤੇ ਬੈਗ ਬੂਗ ਇਹਦੇ ਵਿੱਚ ਰੱਖ ਲਏ ਆ ਅਤੇ ਇੱਦਾਂ ਹੀ ਉਹਨੇ ਵੀ ਆਪਣਾ ਸੈੱਟ ਕਰ ਲਿਆ ਕੱਪੜੇ ਕੁੱਪੜੇ ਅਤੇ ਕਮਰਾ ਇੱਧਰ ਆਪਣਾ ਸੈੱਟ ਹੋ ਗਿਆ ਚਾਹ ਚੂ ਪੀਤੀ ਸੀ ਬਸ ਖਾਲੀ ਮੈਂ ਚੱਲਿਆ ਮਾੜਾ ਮੈਗੀ ਦਾ ਪੈਕਟ ਲੈਣ
ਲੈ ਜਾਂਦੇ ਆ ਜਾ ਕੇ ਸ਼ੋਪ ਤੇ ਪੁੱਜ ਗਏ ਆ ਸੋ ਹੁਣ ਥੋੜਾ ਬਹੁਤ ਖਾਣ ਦਾ ਮੈਂ 버ਗਰ ਵਗੈਰਾ ਕਰਾਇਆ ਕਿਉਂਕਿ ਨੂਡਲ ਵਗੈਰਾ ਨੂੰ ਦਾ ਟਾਈਮ ਲੱਗਣਾ ਇੱਥੇ 버ਗਰ ਤੇ ਕੋਲਡ ਡਰਿੰਕ ਲੈ ਲਈ ਆ ਮੈਗੀ ਲੈਣੀ ਸੀ ਪਰ ਮੈਗੀ ਤਾਂ ਲਈ ਨਹੀਂ ਇੱਕ ਸਕੂਟੀ ਗਾਰਡ ਨੂੰ ਵੀ ਦੇਣੇ ਯਾਰ ਉਹ ਵਿਚਾਰੇ ਬੈਠੇ ਆ ਨਹੀਂ ਮਿਹਨਤ ਕੀਤੀ ਅਗਦੇ ਨੇ ਸਾਡੀ ਹੈਲਪ ਕੀਤੀ ਆ ਇੱਕ 버ਗਰ ਉਹਨਾਂ ਲਈ ਆ ਦੋ 버ਗਰ ਸਾਡੇ ਲਈ ਆ ਦੋ ਕੋਲਡ ਡਰਿੰਕ ਆ ਲੈ ਬੁੱਤ ਤਾਂ ਲੈ ਕੋਈ ਨਾ ਸੋਚ ਯਾਰ ਮਿਲਦਾ ਨਹੀਂ ਸੀ 버ਗਰ ਬੋਰਗਰ ਵਾਹਾ ਕੁਝ ਵੀ ਉਹ ਇੱਧਰ ਹੀ ਗਿਆ ਸੀਗਾ ਪਿੱਛੇ ਕਿ ਦੁਕਾਨਾਂ ਸੀਗੀਆਂ ਤੇ ਉੱਥੇ ਲਿਆ ਨਹਾ ਲਿਆ ਤੂੰ ਚੱਲ ਮੈਂ ਵੀ ਨਹਾਉਣਾ ਯਾਰ ਸੀਗਾ ਬਰਗਰ ਤੋਂ ਆ ਰਿਹਾ ਕੇ ਐਫ ਸੀ ਵਾਲਾ ਲੱਗਦਾ ਤੂੰ ਹੈ ਆਹੋ ਲੋਕ ਦਾ ਮਤਲਬ ਸ਼ੈਫ ਹੀ ਆ ਯਾਰ ਉਹ ਇੱਦਾਂ ਕਹਿੰਦਾ ਸੀ ਨਾ ਮੇਰੀ ਨੌਕਰੀ ਛੁੱਟ ਗਈ ਸੀਗੀ ਆਪਣੀ ਜਦੋਂ ਉਹ ਸੀਗਾ ਨਹੀਂ ਲੋਕਡਾਊਨ ਉਦੋਂ ਦੀ ਕਹਿੰਦਾ ਮੇਰੀ ਨੌਕਰੀ ਵਗੈਰਾ ਛੁੱਟ ਗਈ ਸੀਗੀ ਤਾਂ ਫਿਰ ਕਹਿੰਦਾ ਮੈਂ ਪਹਿਲਾਂ ਸ਼ੈਫ ਹੀ ਸੀਗਾ ਉਹ ਚੀਜ਼ਾਂ ਸਹੀ ਬਣਾਉਂਦਾ ਤਾਂ ਮੈਂ ਨੰਬਰ ਵੀ ਲਿਆ ਬੰਦਾ ਵਧੀਆ ਸੀ ਗੱਲਬਾਤ ਪੂਰੀ ਹੋਈ ਮੇਰੀ ਇਹਦੇ ਨਾਲ ਬਰਗਰ ਵੀ ਦੇਖੋ ਟੇਸਟ ਹੀ ਲੱਗਦਾ ਗਿਆ ਹੈ ਨਾ ਉਹ ਉੱਥੇ ਤਾਂ ਫਰਾਈ ਕਰਕੇ ਦਿੰਦੇ ਸੀ ਉਹਦਾ ਸਵਾਦ ਨਹੀਂ ਲੱਗਦਾ ਸੀਗਾ ਇਹਦਾ ਸਗੋਂ ਸਵਾਦ ਵੀ ਲੱਗਦਾ ਆਹੋ ਚਟਨੀ ਲਾਈ ਇੱਦਾਂ ਹੀ ਲਾ ਇੱਥੇ ਮੀਨਿਚ ਵਗੈਰਾ ਵੀ ਸਭ ਤੋਂ ਹੀ ਪਾਈ ਆ ਮੈਂ ਰੇਟ ਵੀ ਠੀਕ ਆ ਯਾਰ ਐਂ ਜੀ ਸ਼ੀਸ਼ਾ ਲੱਗਾ ਪਿਆ ਹੋਰ ਕੀ ਚਾਹੀਦਾ ਹੁਣ ਤੁਸੀਂ ਦੱਸਿਓ ਤੁਹਾਨੂੰ ਬਲੌਗ ਕਿੱਦਾਂ ਦਾ ਲੱਗਾ ਅਤੇ ਅੱਗੇ ਵੀ ਬਲੌਗ ਆਉਂਦੇ ਰਹੋਗੇ ਮੇਰਾ ਇਰਾਦਾ ਹੈਗਾ ਹਫ਼ਤੇ 'ਚ ਦੋ ਬਲੌਗ ਕਰਨ ਦਾ ਸੋ ਇਹ ਇਰਾਦਾ ਆਪਣਾ ਪੱਕਾ ਰੱਖਾਂਗੇ ਮਤਲਬ ਮਹੀਨੇ 'ਚ 8 ਬਲੌਗ ਜ਼ਰੂਰ ਆਉਂਗੇ ਮੇਰੇ ਚੈਨਲ 'ਤੇ ਸੋ ਹੁਣ ਥੋੜ੍ਹਾ ਰੈਗੂਲਰ ਹੋਣ ਦੀ ਕੋਸ਼ਿਸ਼ ਮੈਂ ਜ਼ਰੂਰ ਕਰੂੰਗਾ ਆਪਣੇ ਵੱਲੋਂ ਬਾਕੀ ਤੁਸੀਂ ਵੀ ਸਪੋਰਟ ਕਰਦੇ ਹੋ ਬਾਕੀ ਇਹ ਵਧੀਆ ਲੱਗਿਆ ਹੋਵੇ ਲਾਈਕ ਕਮੈਂਟ ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ